पागल है तू भाई सॉरी यार आ की कीता जी यार नजला लगा ही यार निच आ गई यार मर्जी वाला है यार तू पागल ते नहीं हो गया भाई माजरत यार निच आ गई है तेनू हद नहीं यार तू सारा उत्ते पीछे सुटता है भाई मेरे माजरत ट्रैक ला रहा यार ट्रैक ला रहा सन आहो यार कुछ नहीं यार वो भाई तो नजला लगा सी तो निच नुच वज गई है तो मैं हुण वापसी जा रहा कुछ नहीं यार बड़ा भैड़ा हाल है मेरा बाजी है की कीता जी यार की होया मर्जी वाले फिर तो भाई गुजरदे हुण हो गई है फोन ते लगा है यार यार हद नहीं फोन ते लगा तू बार बार मेरे उत्ते निच सुट रहे हैं हद नहीं यार तू बंदा है नहीं है भाई बंदा ही आ बंदा नाई है बेटा वो नाई नहीं नाई बंदे नहीं होंगे यार बंदे सॉरी भाई सॉरी गलती हो गई नजला है यार सारा नजला लगा है यार बंदा है यार भाई एहतियात यार नजला लगा है यार की करा मैं फोन ते यार फोन ते मादरत भाई ओए आहो ओए मार्केट दे खलोता मैं आहो आहो यार इत्थे भाई ਇਹ ਕੀ ਕੀਤਾ की होया भाई ਯਾਰ ਇਹ ਕੀ ਛੱਡ ਕੇ ਆਏ भाई नजला लगा होया मैनू नजला ਯਾਰ ਨਜ਼ਲਾ ਲੱਗਾ ਤੂੰ ਪਰਾਂ ਕਿਧਰੇ पता किथे भाई फोन सुन रहे आ गई मैं ਓਏ ਯਾਰ ਤੂੰ ਪਾਗਲ ਤੇ ਨਹੀਂ ਹੈਗਾ Sorry ਫੋਨ ਭਾਈ, ਸੁਣ ਰਿਹਾ ਇਹ ਸੌਰੀ ਕੀ ਹੁੰਦਾ ਹੈ? ਅਗਲੇ ਬੰਦੇ ਨੂੰ ਨੁਕਸਾਨ ਕਰਦਾ ਤਾਂ ਸੌਰੀ नुकसान मैं तेरी फलां वाली रेडी रोड दी देख नुकसान लगदा ਯਾਰ ਇਹ ਕਿਹੜੀ ਗੱਲ ਹੈ ਯਾਰ ਅੱਗੋਂ ਨੇ ਫਲਾਂ ਦੀ ਰੇੜੀ ਸਾੜ ਦਿੱਤੀ ਤੇ ਹੋਰ ਨੁਕਸਾਨ ਕਾਦਾ ਯਾਰ ਭਾਈ ਨਜ਼ਲਾ ਆਇਆ ਤੇਰੇ ਮੂੰਹ ਤੇ ਮੈਂ ਕਰਾਂ ਇੰਜ ਮੇਰੇ ਮੂੰਹ ਤੇ ਮੈਨੂੰ ਲੱਗਾ ਜਾ ਯਾਰ, ਜਾ ਜਾ ਕਿੱਧਰ ਚਲਾ ਜਾ ਮੈਂ ਯਾਰ ਫੋਨ ਸੁਣ ਰਿਹਾ ਭਾਈ ਆ ਗਈ ਸੌਰੀ ਤੂੰ ਆ ਕੇ ਨੀਚੇ ਮਾਜ਼ਰਤ ਮੰਗ ਲਈ ਭਾਈ ਤੁਹਾਡੇ ਯਾਰ ਮਾਜ਼ਰਤ ਵਾਲੀ ਕਿਹੜੀ ਗੱਲ ਹੈ ਜਾ ਮੇਰਾ ਵੀ ਜਾ ਚਲਾ ਜਾ ਕਿੱਧਰ ਜਾ ਯਾਰ ਉਧਰ ਚਲਾ ਜਾ ਉਹ ਭਾਈ ਫੋਨ ਸੁਣ ਰਿਹਾ ਚਪੇੜਾਂ ਚਪੂੜਾਂ ਕੀ ਮੈਨੂੰ ਬਸ ਜਾ ਫਿਰ ਯਾਰ ਤੇਰੀ ਮਿਹਰਬਾਨੀ ਜਾ ਜਾ ਕਿੱਧਰ ਓ ਯਾਰ ਜਾ ਯਾਰ ਉਹ ਭਾਈ ਮੈਂ ਫੋਨ ਸੁਣ ਰਿਹਾ ਜਾ ਕਿੱਧਰ ਉਧਰ ਸੁਣਨਾ ਓ ਯਾਰ ਭਾਈ ਜਾ ਯਾਰ ਮੈਂ ਸਕੂਨ ਕਰਨ ਦਿਆ ਮੈਨੂੰ ਸਕੂਨ ਤੂੰ ਇੱਥੇ ਸਕੂਨ ਦੀ ਜਗ੍ਹਾ ਹੈਗੀ ਹੈ ਜਾ ਕੰਮ ਕਰ ਜਾ ਭਾਈ ਮੈਂ ਆਹੋ ਯਾਰ ਨਜ਼ਲਾ ਭਾਈ ਦੇ ਉੱਤੇ ਫੇਰ ਨਾ ਜਿਹੜਾ यार तू बाज नहीं आंदा ਕੀ ਏ बाज नहीं आंदा ਬਾਜ਼ ਕੀ ਬਾਜ਼ ਮੈਨੂੰ ਯਾਰ तू की कीता हुन ਯਾਰ ਭਾਈ बाज नहीं आंदा तू ਭਾਈ ਦੱਸ। ਨਜ਼ਲਾ ਲੱਗ यार जी वाला है यार तू ते सुटता है यार है देख यार सारा गंद तू लाई जा रहे हैं यार यार नजला गंद तेनू लग गया तू कैसा शरीफ आदमी यार उत्ते सुट रहे हैं तू है ਉੱਤੇ ਯਾਰ ਗੁਜ਼ਰਦੇ ਆ ਬੰਦਾ ਯਾਰ ਉਹਨੂੰ ਨਜ਼ਲ ਮੈਂ ਹੁਣ ਰੋਕ ਸਕਣਾ ਉਹਨੂੰ गुजरते बार बार मेरे सिर ते आके फरिश्ते तरह तू खड़ा हो गया है यार ਮਰਜ਼ੀ ਏ ਯਾਰ जी ਤੇਰੀ बंदे हैं ਭਾਈ यार ਜੀਬ ਬੰਦਾ ਕੀ ਮੈਂ ਕੀ ਰਬੜ ਦਾ ਬਣਿਆ गंद सुट्टी जा रही है गंद यार बेटा, साइड गंद ते ते चला गंद ही यार। आप ही ये आया टिश्यू अंदर। ले ला तू ਪੈਸੇ मास्क ਨਹੀਂ पा ਹੈ ले यार ਪੈਸੇ ਨਹੀਂ ਹੈ पैसे तू यार साढ़े को ला तेन लैके दे चल ਯਾਰ ਮਜ਼ਾਕ ਕਰ ਰਹੇ ਆ ਯਾਰ ਪ੍ਰੈਂਕ ਕਰ ਰਹੇ ਆ ਯਾਰ ਪ੍ਰੈਂਕ ਕਰ ਰਹੇ ਆ ਯਾਰ ਓਕੇ ਯਾਰ। ਕੈਮਰਾ ਲੱਗਾ ਹੈ ਉਹ ਚੈੱਕ ਕਰ ਓਏ ਵਾਦਰਤ ਯਾਰ ਤੂੰ ਕਰ ਰਿਹਾ ਮਿਹਰਬਾਨੀ ਤੇ ਹੁਣ ਇੱਥੇ ਨਾ ਹੀ ਮੇਰੇ ਕੋਲ ਜਾ ਤੇ ਚਲਾ ਓਏ ਐਵੇਂ ਨਜ਼ਲਾ ਲੱਗਾ ਯਾਰ ਉਹਨੇ ਐਵੇਂ ਕੁੱਤੇ ਹਾਰ ਭੌਂਗਣ ਲੱਗ ਪਿਆ ਓਏ ਐਵੇਂ ਮੈਨੂੰ ਨਿਛਾ ਹੀ ਪਾਗਲ ਪੁਗਲ ਤੇ ਨਹੀਂ ਕੀ ਪਾਗਲ ਤੈਨੂੰ ਕੀ ਹੋਰ ਮੈਂ ਨਾਲ ਦਾ ਓ ਯਾਰ ਜਾ ਯਾਰ ਭਾਈ ਤੇਰੇ ਕਾ ਮਾਰ ਮੁਰ ਨਾ ਖਾ ਲਈ ਜਾ ਮਾਰ ਨਾ ਖਾ ਲਈ ਜਾ ਅੱਗੇ ਜਾ ਚੱਲ ਅੱਗੇ ਅੱਗੇ ਜਾ। ਭਾਈ ਕਿੱਥੋਂ ਪਾਗਲ ਜੇ ਬਿਮਾਰੀਆਂ ਲੋ ਆ ਕੇ ਆ ਜਾਂਦੇ ਬਿਮਾਰੀਆਂ ਲਾ ਕੇ ਕਿੱਥੋਂ ਆ ਗਏ ਓ ਯਾਰ ਜਾ ਨਿੱਛਾ ਲੱਗਿਆ ਬਿਮਾਰੀ ਲੱਗੀ ਤੈਨੂੰ ਜਾ ਯਾਰ ਕੋ ਫਿਰ ਬੋਲੀ ਜਾ ਰਿਹਾ ਜਾ ਆਰਾਮ ਕਰਨ ਦੇ ਮੈਨੂੰ ਤੂੰ ਬਿਮਾਰੀ ਪੈਣਾ ਆਏਗਾ ਓ यार भाई क्या मसला है यार आप जो वो इतनी उर्दू बोल रहे हो बेटा आप क्या इंग्लिश मीडियम में पढ़ते यार हो जा यार भाई
ਮਜ਼ਾਕ ਦਾ ਮਜ਼ਾਕ ਯਾਰ ਇਹ ਮਜ਼ਾਕ ਓਏ ਇਹ ਬੋਤਲ ਹੀ ਯਾਰ ਨਹੀਂ ਉਹ ਨਿਚਿਆ ਨੁਚਿਆ ਕੋਈ ਨਹੀਂ ਯਾਰ ਇਹ ਪਾਣੀ ਦੀ ਬੋਤਲ ਯਾਰ ਭਾਈ ਜਾਣਦਾ ਕਰੋ ਯਾਰ ਯਾਰ ਉਹ ਕੈਮਰਾ ਲੱਗਾ ਪ੍ਰੈਸ ਸ਼ੂਟ ਹੋ ਰਿਹਾ ਯਾਰ ਉਹ ਸਾਹਮਣੇ ਵੇਖ ਯਾਰ ਯਾਰ ਭਾਈ ਤੂੰ ਪਾਗਲ ਹੀ ਯਾਰ ਯਾਰ ਪਾਗਲ ਅਗਲੇ ਬੰਦੇ ਤੂੰ ਇੱਥੇ ਆ ਕੇ ਥਰੋ ਕਰ ਚਲ ਤੇਰੇ ਤਰੋ ਕੱਢ ਮੈਂ ਗੋਲਾ ਮਾਰਤਾ ਤੈਨੂੰ ਬੇਟਾ